ਹੁਣ ਜਨਾਬ ਜਿਹੜੇ ਪਹਿਲੇ ਦੋਸਤ ਨੂੰ ਮੈਂ ਦਾਵਾ ਦੇ ਰਿਹਾ ਮਕਾਮੀ ਸ਼ਹਿਰ ਨੇ ਅਦੀਲ ਅਹਿਮਦ ਅਦੀਲ ਜੀ ਅਦੀਲ ਅਹਿਮਦ ਅਦੀਲ ਦੀ ਖਿਦਮਤ ਵਿੱਚ ਗੁਜ਼ਾਰਿਸ਼ ਕਰ ਸਕਦੇ ਤਾਲੀਆਂ ਦੀ ਗੂੰਜ ਆ ਕੇ ਸਟੇਜ ਦਾ ਮੈਂ ਖਰਾਮ ਸੁਣਾ ਲੈ ਜਨਾਬ ਅਦੀਲ ਅਹਿਮਦ ਅਦੀਲ ਸਾਹਿਬ सारे दोस्तों को अस्सलाम वालेकुम। मैं मशहूर हाँ अपने दादा उस्ताद का जिन्हें मैंने इस काबिल समझा और इस जगह से पढ़ाया। कमर कबीला के आर नाल सालाना पंजाबी महफिल मुशायरा मुंतखब किया गया। अल्लाह ताला इस कबीले के सरदार नू जनाब मोहतरम राजा मोहम्मद यूसुफ कमर उन्हां दा साया साडे सिर ते रखे ते अकीदत अंशेर आफ साहब किदे बैठे माल बड़ाई हमसा है लतीफे वाला माल कोई नहीं। मैं भी गम शब्बीर रो के डिठा है अल्लाह पाक चलाए हैं रंगे। मैं भी गम शब्बीर रो के डिठा है अल्लाह पाक चलाए हैं रंगे। जंगा सह के नाते च वेखिया हैं कर बल दी बखरी जंगे तेनू लोड़ दी थोड़ भी कई नहीं रानी आ जर है जर तू मंगे उसादी उन्हों आगा दील की साड़ना है मौला अली दे जेड़ा मलांगे उना दे घर दे जरूद लोको उना दे घर दी सलात यारो इसे तू रहमत अदील ते लिख दया का दिनात यारो। साहब तू पहला जोड़ा मैं अपने उस्ताद ने लिखा है तुसे जो सुन सो मैं यार सुने सा तुसे जो सुन सो मैं यार सुने सा हिण दौड़े लाता दादे मैं जदन दरलिया संग सहरी च मैनू आ गया यार सवा दे मैं काफी यार पाबंद करना लिखी कदी नहीं नजम आजाद वसीम ते आबिद बिराओ है मेरे तौसीफ ते कमर उस्ताद। पहला शेर उस्ताद जी बितौरे सबक मैं अपने उस्ताद का सुनावना तो शराना दावा नहीं मैं इसे चकदा इस मुक्तब का छोटा जहा तालब इलम उस्ताद जी के अल्लाह पाक जे देवे उंडन दे पर मोड़ उंडन दा वाला वेंदा है। भाई आफ साहब अल्लाह पाक जे देवे उंडन दा वाला मोड़ उंडन दा वाला वेंदा है भावे इधर जिसोर खाने री होवे सुक्के चमन ते फाला वेंदा है। जदा वक्त किनारा कर जावे जदा वक्त किनारा कर जावे हुसड़ा दा थाला वेंदा है गल गुरबत जदा ना दिल होवे ओखा हर हर पाला वेंदा है। ते हाफिज हाफिज साहब भाई वसीम साहब इन्हें एक मेरे भाई बैठे अमन साहब अमन साहब दौड़े दे तवज्जो सजना दे बाजू जिंदगी दे थोड़े पद भी वाटे लगते रईस भाई आवाज खोल सकती सजना ने बाजू जिंदगी दे थोड़े पद भी वाटे लगते हुसना ने नाल अदीन मियां हर मोड़ ते आटे लगते ते बंदा तू तू भावे उसदा रहे पते दिल नू डाटे लगते चंगे सजन तो कच दे वांग आंदे कदा कच नू गाटे लगते कर छड़े जुलम आखिर मेरे जिगर च पोड़ के सांग हिजर दी कर छड़े जुलम आखिर साजी रात जिगर दी कट के लिख दे रहे दुखी दिल दी हर तारी रे ते दिल हिजर तेरे च रोंदा है
ਸੁੱਕੇ ਕਦੀ ਨਹੀਂ ਆਖਦੇ ਨੀਰੇ, ਮੈਂ ਇਹ ਜਿਹੜਾ ਦਿਲ ਸੰਭਾਲੀ ਹੋਈ ਏ ਤੇਰੀ ਬਚਪਨ ਦੀ ਤਸਵੀਰ ਜੀ ਭਾਈਜਾਨ ਕਿ ਮੈਨੂੰ ਮੋਮ ਦਾ ਬਸ਼ਾਰਾ ਕਮਲਿਆ ਬੰਦਿਆ ਜਿਹੜੀ ਅਗਲੀ ਗੱਲ ਕਰੋ ਮੈਨੂੰ ਮੋਮ ਦਾ ਬਸ਼ਾਰਾ ਕਮਲਿਆ ਬੰਦਿਆ ਮੈਨੂੰ ਰੱਖੀ ਨਹੀਂ ਨੇੜੇ ਆਖਦੇ ਪਤਾ ਨਹੀਂ ਯਾਰ ਬੈਠੇ ਵਾਲੇ ਕਿਆ ਸੁਣਦੇ ਬੈਠੇ ਹੋ ਇੱਕ ਵਾਰੀ ਤਾੜੀ ਮਾਰੋ ਮੈਨੂੰ ਮੋਮ ਦਾ ਬਸ਼ਾਰਾ ਕਮਲਿਆ ਬੰਦਿਆ ਮੈਨੂੰ ਰੱਖੀ ਨਹੀਂ ਨੇੜੇ ਆਖਦੇ ਜਿਹੜੇ ਢੇਰ ਕਰੀਬ ਦਿਲ ਮੈਨੂੰ ਦੁਸ਼ਮਣ ਆਉਂਦੇ ਨੂੰ ਰੱਖਦੇ ਤੇ ਮੈਨੂੰ ਨਹੀਂ ਤੂੰ ਸਮਝਿੰਦਾ ਦਿਲ ਮੇਰਾ ਲੱਗੀ ਨੇੜੇ ਨਹੀਂ ਇਸ ਠੱਗਦੇ ਤੇਰੀ ਸੰਗਤ ਰਲਿਆ ਰੁਲ ਗਏ ਕਦੀ ਸਾਈ ਹਾਸੇ ਪੂਰੇ ਵਗਦੇ ਤੇ ਉਸਤਾਦ ਜੀ ਇੱਕ ਮੰਗਤਾ ਉਹਦੇ ਲੱਗਦੇ ਰੁਸ ਗਏ ਮੈਂ ਆਪਣੇ ਉਸਤਾਦ ਦਾ ਦੂਜਾ ਦਾ ਲੈ ਲਿਆ ਉਸਤਾਦ ਜੀ ਥੋੜੀ ਡਿਟੇਲ ਨਾਲ ਦੌੜੇ ਦਾ ਇਨਸ਼ਾਅੱਲਾ ਮਦਮ ਸੀ ਉਹ ਕੁਝ ਅਰਸੇ ਤੋਂ ਬਾਅਦ ਮੰਗਤਾ ਆਪਣੇ ਲੱਗਦੇ ਦੇ ਸ਼ਹਿਰ ਗਿਆ ਮੰਗਣ ਸਾਰਾ ਚੱਕ ਮੰਗ ਮੰਗ ਕੇ ਜਦੋਂ ਵਕਤ ਮਗਰਾ ਪਾਇਆ ਨਾ ਉਸ ਬੰਦੇ ਦੇ ਬੂਹੇ ਤੇ ਗਿਆ ਤੇ ਉਸ ਬੂਹੇ ਦੇ ਕੋਈ ਇੱਕ ਬਾਲ ਖਲੋਤਾ ਨਿੱਕਾ ਜਿਹਾ ਮਸੂਬੜਾ ਜਿਹਾ ਉਹਨੂੰ ਪੁੱਛਦਾ ਯਾਰ ਫਲਾਣੇ ਨਾਂ ਦਾ ਬੰਦਾ ਉਸੇ ਘਰ ਰਹਿੰਦਾ ਉਸ ਆਖਿਆ ਯਾਰ ਚਾਚਾ ਬਈ ਤਾਂ ਪਤਾ ਨਹੀਂ ਤੇ ਬੂਹਾ ਖੜਕਾ ਤੂੰ ਉਸ ਬੂਹਾ ਖੜਕਾਇਆ ਤੇਂਦਰੂ ਇੱਕ ਮੁੜ ਬਾਲ ਆਇਆ ਉਹਦਾ ਕਿਹਾ ਯਾਰ ਫਲਾਣੇ ਨਾਂ ਦਾ ਬੰਦਾ ਉਹ ਘਰੇ ਬੈਠਾ ਉਹਦਾ ਕਿਹਾ ਉਹ ਬੈਠਾ ਉਹ ਬੱਚਾ ਕਿਹਾ ਉਹਨੂੰ ਆਖਿਆ ਯਾਰ ਤੈਨੂੰ ਕੋਈ ਬਾਹਰ ਤੇਰਾ ਪੁਰਾਣਾ ਮਿਲਣਾ ਹੈ ਉਹ ਬੰਦਾ ਆਇਆ ਅੰਦਰੂ ਬੜੇ ਬਾਜ ਕੇ ਜਦੋਂ ਉਸ ਮੰਗਤੇ ਨੂੰ ਵੇਖਿਆ ਨਾ ਤੇ ਬੂਹਾ ਬੰਨ ਚ ਕੀਤਾ ਸਾਰੇ ਸਾਡੇ ਰੁਕਾ ਸਾਹਿਬ ਖਾਦਮ ਖੁਸ਼ ਸਾਹਿਬ ਜਦੋਂ ਉਹਨੇ ਬੂਹਾ ਬੰਦ ਕੀਤਾ ਨਾ ਤਾਂ ਮੰਗਤੇ ਜਿਹੜੀ ਢਾਈ ਮਾਰ ਕੇ ਗੱਲ ਕੀਤੀ ਮੈਂ ਜਨਾਬ ਦੀ ਨਜ਼ਰ ਕਰੂੰਗਾ ਕਿ ਅਸੀਂ ਜ਼ਾਤ ਦੇ ਪੈਨੇ ਕੋਈ ਨਾ ਸੇ ਕਾ ਸਾਹਿਬ ਚਵਾਏ ਚੁੱਪ ਕਰ ਮਿਹਰਬਾਨੀ ਬਾਬਾ ਸਿੰਘ ਅਸੀਂ ਜ਼ਾਤ ਦੇ ਪੈਨੇ ਕੋਈ ਨਾ ਸੇ ਕਾ ਸਾਹਿਬ ਚਵਾਏ ਚੁੱਪ ਕਰ ਕਿਸੇ ਵਸਤੀ ਸ਼ਾਇਦ ਆਇਆ ਕਿ ਮਹਾਮੂ ਮੇਰਾ ਹਾਲ ਵਜਾਏ ਚੁੱਪ ਕਰ ਤੇ ਮੇਰਾ ਦਿਲ ਇੱਕ ਰੇਤ ਦੀ ਕੋਠੜੀ ਆ ਰਜੋਕਾ ਸਾਹਿਬ ਮੇਰਾ ਦਿਲ ਇੱਕ ਰੇਤ ਦੀ ਕੋਠੀ ਆ ਠੁੱਡਾ ਮਾਰ ਕਢਾਏ ਚੁੱਪ ਕਰ ਗੁੱਲਾ ਜ਼ਖਮਾਂ ਦੀ ਨਿਮਾਣੇ ਦਾ ਮੋੜਾ ਦੁਖਾਏ ਚੁੱਪ ਕਰ ਜੀ ਮੈਂ ਹੁਕਮ ਦੀ ਜ਼ਮੀਨ ਉੱਤਰ ਸਾ ਪਹਿਲੇ ਮੇਰਾ ਸੁਣ ਲੈ ਪਹਿਲੇ ਮੇਰਾ ਮੋੜ ਤੇਰੇ ਹੁਕਮ ਦੀ ਜ਼ਮੀਨ ਕਨਿੱਠੇ ਕਈ ਮਜਬੂਰ ਦੇ ਜੁੜੇ ਹੋਏ ਹੱਥ ਤੇਰਾ ਯਾਰ ਬਣਾਵੜ ਯਾਦ ਆਇਆ ਨਿੱਠੇ ਕਈ ਮਜਬੂਰ ਤੇ ਜੁੜੇ ਹੋਏ ਹੱਥ ਤੇਰਾ ਯਾਰ ਮਨਾਵਣ ਯਾਦ ਆਇਆ ਕਿਸੇ ਸਾਕੀ ਦੇ ਹੱਥ ਜਾਮ ਡਿੱਠਾ ਤੇਰਾ ਯਾਰ ਡੁਲਾਵਣ ਯਾਦ ਆਇਆ ਤੇ ਚੜੇ ਬੱਦਲ ਅਚਾਨਕ ਸਾਵਣ ਦੇ ਰੱਲੇ ਮੀਂਹ ਚ ਨਾਵਣ ਯਾਦ ਆਇਆ ਪੱਖੀ ਵਾਸ ਅਦੀ ਅੱਜ ਵੇਖੇ ਮੈਂ ਰੱਲੇ ਖੇਡਣ ਗਾਵਣ ਯਾਦ ਆਇਆ ਹਾਫੇ ਜੀ ਹੁਣ ਤੇਰੀ ਫਰਮਾਇਸ਼ ਆਖਰੀ ਦੌੜਾ ਬਾਈ ਹਾਫੇ ਦੀ ਇਹ ਜੀ ਮੇਰੇ ਉਸਤਾਦਾਂ ਨੇ ਮੈਨੂੰ ਬਹੁਤ ਵੱਡਾ ਇਨਾਮ ਦਿੱਤਾ ਹੈ ਜੀ ਬਾਣੀ ਮੈਨੂੰ ਦੇਣੇ ਆ ਮੈਂ ਤੁਹਾਡਾ ਦੋਸਤ ਸੁਣਾਵਾਂ ਉਹਦੇ ਨਾਵੇਂ ਲੱਗ ਤਾਜ ਮਹਿਲ ਸਾਡੀ ਜ਼ਿੰਦਗੀ ਦੁੱਖ ਦੇ ਨਾਲ ਲੱਗ ਗਈ ਉਹਦੇ ਨਾਵੇਂ ਲੱਗ ਤਾਜ ਮਹਿਲ ਸਾਡੀ ਜ਼ਿੰਦਗੀ ਦੁੱਖ ਦੇ ਨਾਲ ਲੱਗ ਗਈ ਅਸਾਂ ਰਹਿਣਾ ਇਸੇ ਧਰਤੀ ਤੇ ਕਦੀ ਧੁੱਪ ਲੱਗ ਗਈ ਕਦੀ ਛਾਂ ਲੱਗ ਗਈ ਤੇ ਕਿਸੇ ਵਸਤੇ ਬਾਗ ਦਾ ਮਾਲੀ ਆਬੂ ਮੇਰੇ ਮਗਰਾ ਹਿਜਲ ਬਣਾ ਲੱਗ ਗਈ ਹਾਫੇ ਜੀ ਉਹਨੂੰ ਲਗਾ ਵਾਂ ਆਖ ਆਦੀ ਨਸ ਗਏ ਚੇ ਬਤਾ ਲੋ ਨਾ ਉਤਾ ਲੱਗ ਗਏ